जय हिंद प्यारे बच्चों, मेरे वालों सारे नु सत श्री अकाल। ते आज प्यारे बच्चों, मैं आप जी दी नौवीं जमात दा भूगोल दा जो लेसन है सेकंड ए भारत धरातल, ते उदे सिरलेख हेठ हिमालय पर्वत दे भाग बटा, एंदे उपर आपां गल करांगे कि जो हिमालय पर्वत दे केड़े केड़े भाग ने, हिमालय पर्वत का जन्म किवें होया, ए जो आप सारी बड़ा चर्चा करांगे। तो मेरे वालों सारे विद्यार्थियों को अपील कि वो अपना पेन और कापी बेटा नाल रखन, तो जो मेन मेन पॉइंट है वो नोट कर दे जाइए बेटा। सब तो पहले जो साडा भारत है बेटा, जो साडे भारत का धरातल, धरातल का मतलब बेटा तुम समझते हो कि जिस तरह साढ़े कोल किसी भी धरातल दे विच मेन उन्होंने तीन भाग होंगे ने, पर्वत पठार ते मैदान। ओके, ते जो साडा देश भारत है, साडे देश भारत का जो धरातल है बेटा, असी ओदी जो डिवीजन है वो असी किन्ने भागों में की हुई है, ये तुहाडे सामने। पहला जो है भाग धरातल का विशाल, साढ़े कोल हिमालय पर्वत ने, ते दूसरा उत्तर दे विशाल मैदान, यानी कि आप उपरों बेटा नीचे आ रहे हैं, और साढ़े भारत के बिल्कुल उपर जड़े पहाड़ ने वड़े वड़े, हिमालय पर्वत है, तो असी विशाल हिमालय पर्वत वन पार्ट। जो आप हिमालय पर्वत तो नीचे आने बेटा, तो साढ़े को उत्तर दे विशाल मैदान ने, और होर थले जाइए तो साढ़े को बेटा प्रायद्वीपी पठार, उस बाद साढ़े कोस्टल एरिया है बेटा, तट के मैदान ने पूर्व और जो है पच्छमी तट के मैदान बेटा, और साढ़े को अरब सागर ते बंगाल की खाड़ी में है ने द्वीप समूह। ये मेन जेडे पांच पार्ट ने साढ़े भारत के धरातल के। ओके, हिमालय पर्वत, उत्तर के विशाल मैदान, प्रायद्वीपी पठार, तट के मैदान, भारती द्वीप समूह। ते अज दे जो है इस लैक्चर दे विच आपां गल करांगे विशाल हिमालय पर्वत बारे। सब तो पहले तो बेटा नोट कर लो कि जिहड़ा हिमालय पर्वत है, इस दी जिहड़ी सिरजना है, जो इहदी कंस्ट्रक्शन है बेटा, ये टेक्टोनिक क्रियावां नाल हुई है। ते जिस जगह ते अज साडे कोल हिमालय पर्वत है, उत्थे कदे एक सागर होया करदा सी, उस सागर दा जिहड़ा नाम है सी बेटा एथीज सागर। हाँ जी, सारे बच्चे ध्यान नाल नोट करनगे, एथीज सागर। हिमालय पर्वत दा जन्म किस सागर तो होया, उहदा जिहड़ा साडे कोल आंसर है बेटा एथीज सागर, टैथिस। ओके, और ये आज तो तकरीबन बेटा 12 करोड़ साल पहले दी गल है, 12 करोड़ साल बेटा, बहुत एक लंबा जो है अरसा हुंदा है 12 करोड़ साल दा। और हुन तुहाडे दिमाग च ये आ रहा होगा कि समुंदर तो जेडे पहाड़ ने, ये पहाड़ किवें बन गए, समुद्र का हूँ इन्ना वड्डा समुद्र होंदा है, वह पहाड़ किवें बनया, ए पिछे बेटा मैं तुहानूं थोड़ा जिहा दसदा हाँ कि जिस तरह अज साडे संसार दे विच सत महाद्वीप ने, लेकिन कदे इहो जिहा साडे कोल समां हुंदा सी कि जदों पूरी दुनिया दे विच साडी पूरी धरती ते इक्को एक महाद्वीप हुंदा सी, और उस द्वीप का नाम सी पेंजिया। ओके, ते पेंजिया दे फिर बेटा दो टुकड़े होए, जो उपर वाला हिस्सा है वह लोरजिया और नीचे वाला हिस्सा गोंडवाना। जेड़ा अपना दक्षिणी पारा का हिस्सा है जेड़ा बेटा, जो प्रायद्वीपी पठार है, ये उस गोंडवाना लैंड का हिस्सा है। और हौली हौली बेटा टेक्टोनिक जो है प्लेट्स करके ये जेड़ा हिस्सा है ये उपर उठता गया, ते
ਉੱਤਰ ਵੱਲ ਜਿਹੜਾ ਹੈ ਇਹ ਯੂਰੇਸ਼ੀਆ ਅਤੇ ਦੱਖਣ ਵੱਲ ਜਿਹੜਾ ਗੋਂਡਵਾਨਾ ਲੈਂਡ ਸੀ ਬੇਟਾ, ਇਹ ਆਪਸ ਜਿਹੜੇ ਹੈ ਇਕੱਠੇ ਹੁੰਦੇ ਗਏ ਤੇ ਇਹਦੇ ਕਰਕੇ ਜਿਹੜਾ ਟੈਥੀਸ ਵਿੱਚ ਜੋ ਡਿੱਗਣ ਵਾਲੀਆਂ ਜਿਹੜੀਆਂ ਨਦੀਆਂ ਸੀ ਬੇਟਾ, ਉਹ ਨਿਖੇਪ ਦਾ ਕੰਮ ਕਰਦੀਆਂ ਰਹੀਆਂ ਤੇ ਜਦੋਂ ਇਹ ਦੋਨੋਂ ਟੁਕੜੇ ਆਪਸ ਦੇ ਵਿੱਚ ਮਿਲੇ ਤਾਂ ਪਾਣੀ ਜਿਹੜਾ ਹੈ ਬੇਟਾ ਬਾਹਰ ਆ ਗਿਆ ਔਰ ਜੋ ਹੈ ਧਰਤੀ ਜੋ ਜਿਹੜਾ ਆਪਣਾ ਟੈਥੀਸ ਜਿਹੜਾ ਸਾਗਰ ਸੀ ਉਹਦਾ ਜਿਹੜਾ ਤਲ ਹੈ ਉਹ ਉੱਪਰ ਉੱਠਣ ਲੱਗਿਆ ਤੇ ਇਸ ਦੇ ਜਿਹੜਾ ਸਦਕਾ ਹੈ ਸਾਡੇ ਕੋਲੇ ਹਿਮਾਲਿਆ ਪਰਬਤ ਦਾ ਜਨਮ ਹੋਇਆ। ਤੇ ਤੁਸੀਂ ਬਸ ਬੇਟਾ ਇਹੀ ਨੋਟ ਕਰਨਾ ਹੈ ਕਿ ਹਿਮਾਲਿਆ ਪਰਬਤ ਦਾ ਜਨਮ ਕਿਸ ਸਾਗਰ ਤੋਂ ਹੋਇਆ, ਤਾਂ ਟੈਥੀਸ ਸਾਗਰ ਤੋਂ। ਓਕੇ ਚਲੀਏ ਹੁਣ ਆਪਾਂ ਅੱਗੇ ਗੱਲ ਕਰੀਏ ਕਿ ਜੋ ਹਿਮਾਲਿਆ ਪਰਬਤ ਹੈ ਸਾਡੇ ਕੋਲ ਉਹਦੇ ਵਿੱਚ ਉਹਦੇ ਕਿੰਨੇ ਅਸੀਂ ਪਾਕ ਕੀਤੇ ਨੇ ਬੇਟਾ ਹਿਮਾਲਿਆ ਪਰਬਤ ਦੇ। ਤਾਂ ਮੇਨ ਜੋ ਹੈ ਸਾਡੇ ਕੋਲ ਬੇਟਾ ਹਿਮਾਲਿਆ ਪਰਬਤ ਦੇ ਚਾਰ ਪਾਕ ਨੇ। ਹਾਂਜੀ, ਨੰਬਰ 1 ਟ੍ਰਾਂਸ ਹਿਮਾਲਿਆ ਕਹਿੰਦੇ ਹਾਂ ਅਸੀਂ, ਜਿਹੜਾ ਪਹਿਲਾ ਪਾਰਟ ਹੈ ਹਿਮਾਲਿਆ ਪਰਬਤ ਦਾ ਬੇਟਾ, ਟ੍ਰਾਂਸ ਹਿਮਾਲਿਆ ਜਾਂ ਅਸੀਂ ਇਹਨੂੰ ਤਿਬਤੀ ਹਿਮਾਲਿਆ ਵੀ ਕਹਿ ਦਿੰਦੇ ਹਾਂ ਔਰ ਇਹ ਜਿਹੜਾ ਹੈ ਲਗਭਗ ਸਾਰਾ ਹੀ ਆਪਣੇ ਭਾਰਤ ਤੋਂ ਜਿਹੜਾ ਬੇਟਾ ਇਹ ਬਾਹਰ ਹੈ, ਜ਼ਿਆਦਾ ਮੋਸਟ ਜਿਹੜਾ ਹੈ ਇਹ ਤਿੱਬਤ ਦੇ ਵਿੱਚ ਹੈ ਤੇ ਇਸ ਕਰਕੇ ਇਸਨੂੰ ਤਿੱਬਤੀ ਹਿਮਾਲਿਆ ਵੀ ਕਿਹਾ ਜਾਂਦਾ ਹੈ ਤੇ ਜਿਹੜੀ ਇਹਦੀ ਲੰਬਾਈ ਹੈ ਬੇਟਾ ਪੱਛਮ ਤੋਂ ਪੂਰਬ ਵੱਲ ਉਹ 1000 ਕਿਲੋਮੀਟਰ ਹੈ, ਪੱਛਮ ਤੋਂ ਪੂਰਬ ਵੱਲ। ਯਾਨੀ ਕਿ ਜੋ ਅਸੀਂ ਇੱਧਰ ਪੂਰਬ ਵਾਲੇ ਪਾਸੇ ਜੋ ਸਾਡਾ ਬੇਟਾ ਆਸਾਮ ਵਗੈਰਾ ਹੈਗੇ ਨੇ, ਅਰੁਣਾਚਲ ਪ੍ਰਦੇਸ਼ ਹੈ, ਓਕੇ ਇਹ ਪੱਛਮ ਵਾਲਾ ਪਾਸਾ ਹੋ ਗਿਆ, ਸੋਰੀ ਪੂਰਬ ਵਾਲਾ ਪਾਸਾ ਤੇ ਪੱਛਮ ਵੱਲ ਸਾਡੇ ਕੋਲ ਹਿੰਦੂ ਕੁਸ਼ ਜਿਹੜੀਆਂ ਪਹਾੜੀਆਂ ਨੇ ਉੱਥੋਂ ਤਕਰੀਬਨ 1000 ਕਿਲੋਮੀਟਰ ਜਿਹੜਾ ਹੈ ਇਹਦੀ ਲੰਬਾਈ ਹੈ ਤੇ ਇਹਦੇ ਵਿੱਚ ਜਿਹੜੀਆਂ ਮੇਨ ਜੋ ਪਰਬਤ ਸ਼੍ਰੇਣੀਆਂ ਨੇ ਤੇ ਨਾਲ ਉਚਾਈ ਬੇਟਾ ਤਕਰੀਬਨ 6000 ਮੀਟਰ ਜਿਹੜੀ ਇਹਦੀ ਔਸਤ ਜਿਹੜੀ ਉਚਾਈ ਹੈ ਜੋ ਐਵਰੇਜ ਜੋ ਹਾਈਟ ਹੈ ਬੇਟਾ 6000 ਮੀਟਰ ਤੇ ਜਿਹੜੀਆਂ ਪਰਬਤ ਸ਼੍ਰੇਣੀਆਂ ਨੇ ਸਾਡੇ ਕੋਲ ਇਹਦੇ ਵਿੱਚ ਆਉਂਦੀਆਂ ਨੇ ਜਾਸਕਰ, ਲੱਦਾਖ, ਰਕਸ਼ਕੋਸ਼ੀ ਤੇ ਕੈਲਾਸ਼। ਹਾਂਜੀ ਇਹ ਬੱਚੇ ਬੇਟਾ ਨੋਟ ਕਰ ਲੈਣ ਕਿ ਟ੍ਰਾਂਸ ਹਿਮਾਲਿਆ ਦੀਆਂ ਮੁੱਖ ਪਰਬਤ ਸ਼੍ਰੇਣੀਆਂ ਦੇ ਨਾਮ ਲਿਖੋ ਤਾਂ ਜਾਸਕਰ, ਲੱਦਾਖ, ਰਕਸ਼ਕੋਸ਼ੀ ਤੇ ਕੈਲਾਸ਼ ਔਰ ਇਹਨਾਂ ਹੀ ਪਰਬਤ ਚੋਟੀਆਂ ਦੇ ਵਿੱਚ ਜਿਹੜੀ ਸਾਡੀ ਭਾਰਤ ਦੀ ਸਭ ਤੋਂ ਉੱਚੀ ਚੋਟੀ ਹੈ ਬੇਟਾ ਗੋਡਵਿਨ ਆਸਟਿਨ, ਜਿਹਨੂੰ ਸਿੱਕੇ 2 ਵੀ ਕਹਿ ਦਿੰਦੇ ਹਾਂ ਬੇਟਾ, ਤਾਂ ਇਹ ਸਭ ਤੋਂ ਉੱਚੀ ਚੋਟੀ ਹੈ ਭਾਰਤ ਦੀ, ਇਹ ਜੋ ਹੈ ਸਾਡੇ ਟ੍ਰਾਂਸ ਹਿਮਾਲਿਆ ਦੇ ਵਿੱਚ ਬੇਟਾ। ਓਕੇ ਤਾਂ ਮੇਨ ਜੋ ਇਹਦੇ ਵਿੱਚ ਬੇਟਾ ਇਹਦੀ ਲੰਬਾਈ 1000 ਕਿਲੋਮੀਟਰ, ਉਚਾਈ 6000 ਮੀਟਰ, ਪਰਬਤ ਸ਼੍ਰੇਣੀਆਂ ਜਾਸਕਰ, ਲੱਦਾਖ, ਰਕਸ਼ਪੋਸ਼ੀ ਤੇ ਕੈਲਾਸ਼ ਤੇ ਜਿਹੜੀ ਸਭ ਤੋਂ ਉੱਚੀ ਚੋਟੀ ਹੈ ਭਾਰਤ ਦੀ ਗੋਡਵਿਨ ਆਸਟਿਨ ਉਹ ਟ੍ਰਾਂਸ ਹਿਮਾਲਿਆ ਦੇ ਹੀ ਵਿੱਚ ਹੈ। ਅਗਰ ਕਿਸੇ ਵੀ ਬੱਚੇ ਨੂੰ ਬੇਟਾ ਕੋਈ ਡਾਊਟ ਹੋਵੇ, ਕੋਈ ਸਵਾਲ ਪੁੱਛਣਾ ਹੋਵੇ ਤਾਂ ਤੁਸੀਂ ਚੈਟ ਬੋਕਸ ਦੇ ਵਿੱਚ ਹਮੇਸ਼ਾ ਦੀ ਤਰ੍ਹਾਂ ਆਪਣਾ ਮੈਸੇਜ ਸੈਂਡ ਕਰ ਸਕਦੇ ਹੈਗੇ। ਦੂਸਰੀ ਜਿਹੜੀ ਇਹਦੀ ਬੇਟਾ ਡਿਵੀਜ਼ਨ ਹੈ ਹਿਮਾਲਿਆ ਪਰਬਤ ਦੀ ਉਹ ਹੈ ਉੱਚਤਮ ਹਿਮਾਲਿਆ, ਜਿਹਨੂੰ ਅਸੀਂ ਮਹਾਨ ਹਿਮਾਲਿਆ ਵੀ ਕਹਿ ਦਿੰਦੇ ਹਾਂ, ਟ੍ਰਾਂਸ ਹਿਮਾਲਿਆ ਤੋਂ ਬਾਅਦ ਬੇਟਾ ਮਹਾਨ ਹਿਮਾਲਿਆ ਤੇ ਜ਼ਿਆਦਾ ਜਿਹੜਾ ਹੋਰ ਨਾਮ ਹੈ ਹਿਮਾਂਦਰੀ, ਮਹਾਨ ਹਿਮਾਲਿਆ ਜਾਂ ਹਿਮਾਂਦਰੀ। ਔਰ ਸਭ ਤੋਂ ਪਹਿਲਾਂ ਦੀ ਲੰਬਾਈ ਦੀ ਗੱਲ ਕਰੀਏ ਤਾਂ ਤਕਰੀਬਨ 2400 ਕਿਲੋਮੀਟਰ ਬੇਟਾ ਉੱਤਰ ਪੱਛਮ ਤੋਂ 2400 ਕਿਲੋਮੀਟਰ, ਇਹਦਾ ਮਤਲਬ ਇਹ ਹੋਇਆ ਕਿ ਟ੍ਰਾਂਸ ਹਿਮਾਲਿਆ ਦੀ ਲੰਬਾਈ ਸਾਡੇ ਕੋਲ ਹੈ 1000 ਕਿਲੋਮੀਟਰ ਤੇ ਜਿਹੜਾ ਮਹਾਨ ਹਿਮਾਲਿਆ ਹੈ ਉਹਦੀ ਲੰਬਾਈ 2400 ਕਿਲੋਮੀਟਰ ਤੇ ਜਿਹੜੀ ਉਹ ਉਚਾਈ ਹੈ ਉਹ 5100 ਕਿਲੋਮੀਟਰ ਬੇਟਾ। ਓਕੇ ਐਵਰੇਜ ਦੀ ਗੱਲ ਕਰ ਰਹੇ ਹਾਂ, ਹਾਲਾਂਕਿ ਕਿਤੇ ਘੱਟ ਹੈ ਕਿਤੇ ਜ਼ਿਆਦਾ ਹੈ, ਲੇਕਿਨ ਆਪਾਂ ਇੱਕ ਐਵਰੇਜ ਜੋ ਹਾਈਟ ਹੈ ਉਹਦੀ ਗੱਲ ਕਰ ਰਹੇ ਹਾਂ ਤੇ ਇਹਦੇ ਵਿੱਚ ਜਿਹੜੀਆਂ ਪਰਬਤ ਸ਼੍ਰੇਣੀਆਂ ਨੇ ਮਹਾਨ ਹਿਮਾਲਿਆ ਦੇ ਵਿੱਚ ਕੰਚਨਜੰਗਾ, ਮਕਾਲੂ, ਟੋਲਗਿਰੀ, ਨੰਗਾ ਤੇ ਅੰਨਪੂਰਨਾ ਬੇਟਾ। ਓਕੇ
ਇਹ ਸਾਰੀਆਂ ਤੁਸੀਂ ਜਿਹੜੀਆਂ ਪੰਜ ਮੇਨ ਹੈਗੀਆਂ ਨੇ ਇਹਦੇ ਵਿੱਚ ਸਾਡੀਆਂ ਜੋ ਪਰਬਤ ਸ਼੍ਰੇਣੀਆਂ ਬੇਟਾ ਇਹ ਨੋਟ ਕਰ ਲਿਓ। ਜਿਹੜੀ ਸਾਡੇ ਕੋਲ ਚੋਟੀਆਂ ਨੇ ਬੇਟਾ, ਕੰਚਨਜੰਗਾ ਵੀ ਸਾਡੀ ਦੇਖੋ ਪਰਬਤ ਚੋਟੀ ਹੈ, ਮਕਾਲੂ, ਧੌਲਗਿਰੀ, ਨੰਗਾ ਤੇ ਅੰਨਪੂਰਨਾ। ਓਕੇ, ਲੇਕਿਨ ਇਹ ਜਿਹੜਾ ਮਹਾਨ ਹਿਮਾਲਿਆ ਹੈ ਤੇ ਜਿਹੜੀ ਸਭ ਤੋਂ ਮਹਾਨ ਚੋਟੀ, ਜਿਹੜੀ ਸਭ ਤੋਂ ਵੱਡੀ ਚੋਟੀ ਸਾਰੇ ਸੰਸਾਰ ਦੀ ਬੇਟਾ, ਮਾਊਂਟ ਐਵਰੈਸਟ। ਇਹ ਜਿਹੜੀ ਮਾਊਂਟ ਐਵਰੈਸਟ ਹੈ ਇਹ ਹਿਮਾਲਿਆ ਪਰਬਤ ਦੇ ਇਸ ਭਾਗ ਵਿੱਚ ਹੈਗੀ ਹੈ, ਮਹਾਨ ਹਿਮਾਲਿਆ ਦੇ ਵਿੱਚ। ਤਾਂ ਇਹ ਬੜਾ ਸੌਖਾ ਹੈ ਕਿ ਜਿਹੜੀ ਮਹਾਨ ਚੋਟੀ ਉਹ ਮਹਾਨ ਹਿਮਾਲਿਆ ਦੇ ਭਾਗ ਵਿੱਚ ਬੇਟਾ। ਓਕੇ, ਤੇ ਮਾਊਂਟ ਐਵਰੈਸਟ ਨੂੰ ਨੇਪਾਲ ਦੇ ਵਿੱਚ ਸਾਗਰ ਮੱਥਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਸਾਗਰ ਮੱਥਾ ਨੇਪਾਲ ਦੇ ਵਿੱਚ ਬੈਠਾ। ਨੇਪਾਲ ਦੇ ਵਿੱਚ ਮਾਊਂਟ ਐਵਰੈਸਟ ਨੂੰ ਸਾਗਰ ਮੱਥਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤੇ ਆਓ ਹੁਣ ਆਪਾਂ ਇਹ ਗੱਲ ਕਰੀਏ ਜਿਹੜੇ ਇਹਦੇ ਵਿੱਚ ਮੇਨ ਸਾਡੇ ਕੋਲ ਪ੍ਰਮੁੱਖ ਦਰੇ ਨੇ, ਬੁਰਜ਼ਿਲ ਤੇ ਜੋਜ਼ਿਲਾ। ਇਹ ਜਿਹੜੇ ਬੇਟਾ ਦੋ ਦਰੇ ਨੇ ਸਾਡੇ ਕਸ਼ਮੀਰ ਦੇ ਵਿੱਚ, ਜੋ ਲੱਦਾਖ ਔਰ ਕਸ਼ਮੀਰ ਦੇ ਬੋਰਡਰ ਤੇ ਨੇ ਬੇਟਾ, ਬੁਰਜ਼ਿਲ ਤੇ ਜੋਜ਼ਿਲਾ। ਤੇ ਬੜਾ ਲਾਚਾਲਾ ਤੇ ਸ਼ਿਪਕੀਲਾ ਇਹ ਨੇ ਹਿਮਾਚਲ ਦੇ ਵਿੱਚ ਬੇਟਾ, ਬੜਾ ਲਾਚਾਲਾ ਤੇ ਸ਼ਿਪਕੀਲਾ ਹਿਮਾਚਲ ਪ੍ਰਦੇਸ਼ ਦੇ ਵਿੱਚ। ਅੱਗੇ ਹੈ ਜੀ ਥਗਲਾ ਤੇ ਨੀਤੀ ਪਾਸ, ਇਹ ਹੈ ਉੱਤਰਾਖੰਡ ਦੇ ਵਿੱਚ। ਥਗਲਾ ਨੀਤੀ ਪਾਸ, ਲਾ ਦਾ ਮਤਲਬ ਬੇਟਾ ਸਮਝਦੇ ਹੋ ਨਾ ਕਿ ਜਿਹੜਾ ਲਾ ਸ਼ਬਦ ਹੈ ਇਹ ਪਹਾੜੀ ਭਾਸ਼ਾ ਦਾ ਸ਼ਬਦ ਹੈ, ਇਹਦਾ ਮਤਲਬ ਹੁੰਦਾ ਹੈ ਦਰਾ, ਜਾਂ ਜਿਹੜਾ ਵਿੱਚ ਆਪਾਂ ਕਹਿ ਸਕਦੇ ਵੀ ਲਾਂਘਾ, ਪਰਬਤ ਦੇ ਵਿੱਚੋਂ ਦੀ ਟੱਪਣ ਵਾਸਤੇ ਜਿਹੜਾ ਰਾਹ ਹੁੰਦਾ ਅਸੀਂ ਉਹਨੂੰ ਦਰਾ ਕਹਿੰਦੇ ਹਾਂ। ਤੇ ਇਸੇ ਕਰਕੇ ਜਿਹੜਾ ਹੈ ਤਕਰੀਬਨ ਹਰ ਦੇ ਲਾ ਆ ਰਿਹਾ ਹੈ। ਤੇ ਉੱਤਰਾਖੰਡ ਤੋਂ ਬਾਅਦ ਬੇਟਾ ਸਿੱਕਿਮ ਦੇ ਜਿਹੜੇ ਦੋ ਮੇਨ ਜਿਹੜੇ ਦਰੇ ਨੇ, ਇੱਕ ਹੈਗਾ ਜੀ ਨਾਥੂਲਾ ਤੇ ਇੱਕ ਜਲੇਪਲਾ। ਨਾਥੂਲਾ ਜਿਹੜਾ ਹੈ ਬੇਟਾ ਉਹ ਭਾਰਤ ਔਰ ਚੀਨ ਨੂੰ ਜੋੜਦਾ ਹੈ, ਤੇ ਇਹਦੇ ਵਿੱਚ ਕਾਫੀ ਜੋ ਸਾਡਾ ਇੰਪੋਰਟ ਐਕਸਪੋਰਟ ਹੁੰਦਾ ਹੈ ਬੇਟਾ। ਓਕੇ, ਤਾਂ ਇਹ ਜਿਹੜੇ ਸਾਡੇ ਮੇਨ ਦਰੇ ਨੇ, ਇੱਕ ਵਾਰੀ ਫਿਰ ਬੇਟਾ ਨੋਟ ਕਰ ਲਓ ਸਾਰੇ ਬੱਚੇ, ਥਾਗਲਾ ਤੇ ਜਿਹੜਾ ਨੀਤੀ ਪਾਸ ਹੈ ਇਹ ਉੱਤਰਾਖੰਡ ਦੇ ਵਿੱਚ, ਬੜਾ ਲਾਚਾਲਾ ਤੇ ਸ਼ਿਪਕੀਲਾ ਹਿਮਾਚਲ ਦੇ ਵਿੱਚ, ਬੁਰਜ਼ਿਲ ਤੇ ਜੋਜ਼ਿਲਾ ਕਸ਼ਮੀਰ ਦੇ ਬੋਰਡਰ ਤੇ, ਤੇ ਨਾਥੂਲਾ ਤੇ ਜਲੇਪਲਾ ਸਿੱਕਿਮ ਦੇ ਵਿੱਚ। ਓਕੇ, ਤਾਂ ਇਹ ਸੀ ਜਿਹੜਾ ਸੀ ਆਪਣਾ ਮਹਾਨ ਹਿਮਾਲਿਆ ਬੇਟਾ, ਮਹਾਨ ਹਿਮਾਲਿਆ ਜੋ ਸਾਡੀ ਪਰਬਤ ਦੀ ਲੜੀ ਹੈ ਬੇਟਾ, ਮਹਾਨ ਹਿਮਾਲਿਆ। ਤੇ ਹੁਣ ਆਪਾਂ ਅੱਗੋਂ ਬੇਟਾ ਜਿਹੜੀ ਗੱਲ ਕਰੀਏ, ਜੋ ਨੈਕਸਟ ਜੋ ਡਿਵੀਜ਼ਨ ਹੈ ਬੇਟਾ ਹਿਮਾਲਿਆ ਦੀ, ਉਹ ਸਾਡੇ ਕੋਲ ਹੈ ਛੋਟਾ ਜਾਂ ਨੀਵਾਂ ਹਿਮਾਲਿਆ, ਛੋਟਾ ਜਾਂ ਨੀਵਾਂ ਹਿਮਾਲਿਆ। ਇਹਦੀ ਜਿਹੜੀ ਔਸਤ ਉਚਾਈ ਹੈ ਬੇਟਾ ਇਹ ਤਕਰੀਬਨ 5050 ਮੀਟਰ ਹੈ, ਤੇ ਜਿਹੜੀਆਂ ਮੇਨ ਚੋਟੀਆਂ ਨੇ ਪੀਰ ਪੰਜਾਲ, ਧੌਲਾਧਾਰ, ਮਨਸੂਰੀ, ਨਾਗ ਤੇ ਟਿੱਬਾ, ਇਹ ਜਿਹੜੀਆਂ ਮੇਨ ਚੋਟੀਆਂ ਨੇ ਬੇਟਾ। ਛੋਟਾ ਹਿਮਾਲਿਆ ਕਹਿ ਦਿੰਦੇ ਹਾਂ ਅਸੀਂ ਇਹਨੂੰ, ਜਾਂ ਨੀਵਾਂ ਹਿਮਾਲਿਆ ਵੀ ਕਹਿ ਦਿੰਦੇ ਹੈਗੇ ਹਾਂ। ਓਕੇ, ਔਰ ਇਹ ਜਿਹੜਾ ਛੋਟਾ ਹਿਮਾਲਿਆ ਹੈ ਜਾਂ ਨੀਵਾਂ ਹਿਮਾਲਿਆ ਹੈ, ਇਹਦੇ ਵਿੱਚ ਸਾਨੂੰ ਬਹੁਤ ਸਾਰੇ ਸਿਹਤ ਵਰਧਕ ਸਥਾਨ ਮਿਲਦੇ ਨੇ, ਘੁੰਮਣ ਫਿਰਨ ਵਾਲੇ ਬੇਟਾ, ਸੈਰ ਸਪਾਟੇ ਵਾਲੇ ਸਥਾਨ, ਜਿਵੇਂ ਮਨਸੂਰੀ ਹੋ ਗਿਆ, ਸ਼ਿਮਲਾ ਹੋ ਗਿਆ, ਡਲਹੌਜ਼ੀ, ਨੈਨੀਤਾਲ, ਕਾਂਗੜਾ, ਕੁੱਲੂ, ਮਨਾਲੀ, ਇਹ ਸਾਰੇ ਹੀ ਜਿਹੜੇ ਸਥਾਨ ਨੇ ਇਹ ਵੇਖਣ ਯੋਗ ਨੇ, ਘੁੰਮਣ ਫਿਰਨ ਵਾਲੇ ਨੇ, ਔਰ ਬਾਹਰੋਂ ਬਹੁਤ ਸਾਰੇ ਲੋਕ ਉਹ ਜਿਹੜੇ ਆਪਣੇ ਸੈਲਾਨੀ ਨੇ ਬੇਟਾ, ਉਹ ਭਾਰ ਗਰਮੀਆਂ ਦੇ ਵਿੱਚ ਇੱਥੇ ਆਉਂਦੇ ਨੇ, ਤੇ ਜਿਹਦੇ ਕਰਕੇ
ਸਾਡੇ ਦੇਸ਼ ਦੀ ਆਰਥਿਕਤਾ ਦਾ ਵੀ ਵਾਧਾ ਹੁੰਦਾ ਹੈ। ਓਕੇ ਬੇਟਾ, ਛੋਟਾ ਹਿਮਾਲਿਆ ਜੇ ਆਪਾਂ ਗੱਲ ਕਰ ਰਹੇ ਹਾਂ, ਔਰ ਜੋ ਲਾਸਟ ਜੋ ਪੁਆਇੰਟ ਹੈ ਹਿਮਾਲਿਆ ਪਰਬਤ ਦੀ ਜੋ ਵੰਡ ਹੈ ਉਹ ਹੈ ਸ਼ਿਵਾਲਿਕ ਤੇ ਪੂਰਵਾਂਚਲ। ਸ਼ਿਵਾਲਿਕ ਤੇ ਪੂਰਵਾਂਚਲ ਜੋ ਚੌਥਾ ਜੋ ਡਿਵੀਜ਼ਨ ਹੈ ਇਹਦੀ, ਤੇ ਲੰਬਾਈ ਬੇਟਾ ਇਹਦੀ 2400। ਪ੍ਰਮੁੱਖ ਜੋ ਪਹਾੜੀਆਂ ਨੇ ਸ਼ਿਵਾਲਿਕ ਅਤੇ ਪੂਰਵਾਂਚਲ ਦੀਆਂ, ਇਹਦੇ ਵਿੱਚ ਪਟਕਈ ਬੰਮ, ਨਾਗਾ, ਗਾਰੋ ਖਾਸੀ ਤੇ ਜੈਂਤੀਆ, ਜਿਹੜੀਆਂ ਕਿ ਸਾਡੀਆਂ ਇਹ ਆਸਾਮ ਦੇ ਵਿੱਚ ਬੇਟਾ ਰਹਿ ਜਾਂਦੀਆਂ ਨੇ, ਗਾਰੋ ਖਾਸੀ ਤੇ ਜੈਂਤੀਆ। ਤੇ ਇਹਨਾਂ ਦੀ ਲੰਬਾਈ ਹੈ 2400 ਕਿਲੋਮੀਟਰ। ਓਕੇ ਜੀ, ਤਾਂ ਇਹ ਜੋ ਹੈ ਮੇਨ ਆਪਣਾ ਬੇਟਾ ਅੱਜ ਦਾ ਜਿਹੜਾ ਇਹ ਵਿਸ਼ਾ ਸੀ ਕਿ ਹਿਮਾਲਿਆ ਪਰਬਤ ਦੀ ਡਿਵੀਜ਼ਨ। ਤਾਂ ਮੈਂ ਫਿਰ ਇੱਕ ਵਾਰੀ ਸਾਨੂੰ ਦੁਬਾਰਾ ਬੇਟਾ ਰਿਵਾਈਜ਼ ਕਰਵਾ ਦਿੰਦਾ, ਮੈਂ ਕੋਸ਼ਿਸ਼ ਵੀ ਕਰਦਾ ਉਹਨੂੰ ਥੋੜ੍ਹਾ ਹੋਰ ਜ਼ੂਮ ਕਰਨ ਦੀ। ਲਓ ਬੇਟਾ, ਸਭ ਤੋਂ ਪਹਿਲੇ ਅਸੀਂ ਗੱਲ ਕੀਤੀ ਟਰਾਂਸ ਹਿਮਾਲਿਆ, ਇਹਦਾ ਹੋਰ ਨਾਮ ਹੈ ਤਿੱਬਤੀ ਹਿਮਾਲਿਆ। ਲੰਬਾਈ ਜਿਹੜੀ ਇਹਦੀ ਹੈ ਪੱਛਮ ਤੋਂ ਪੂਰਬ ਵਾਲੇ ਪਾਸੇ 1000 ਕਿਲੋਮੀਟਰ, ਤੇ ਔਸਤ ਉਚਾਈ 6000 ਮੀਟਰ। ਤੇ ਜਿਹੜੀਆਂ ਪਰਬਤ ਸ਼੍ਰੇਣੀਆਂ ਨੇ ਜਾਸਕਰ, ਲੱਦਾਖ, ਲਕਸ਼ਪੋਸ਼ੀ ਤੇ ਕੈਲਾਸ਼, ਔਰ ਭਾਰਤ ਦੀ ਸਭ ਤੋਂ ਜੋ ਉੱਚੀ ਚੋਟੀ ਹੈ ਉਹ ਟਰਾਂਸ ਹਿਮਾਲਿਆ ਦੇ ਵਿੱਚ ਹੈ। ਓਕੇ ਜੀ, ਹਾਂਜੀ, ਵੈਲਕਮ ਸਰਬਜੀਤ, ਪੁਨੀਤ, ਲਕਸ਼ਮੀ, ਕਲਪਨਾ, ਮਧੂ, ਜਸਪ੍ਰੀਤ, ਗੋਲਡੀ, ਕਰਨਵੀਰ, ਲਵਪ੍ਰੀਤ, ਸੁਮਨਦੀਪ। ਤਾਂ ਆਪਾਂ ਬੇਟਾ ਇਹ ਜੋ ਹੈ ਗੱਲ ਕਰ ਰਹੇ ਸੀ ਟਰਾਂਸ ਹਿਮਾਲਿਆ ਦੀ, ਤੇ ਉਸ ਤੋਂ ਬਾਅਦ ਹੈ ਮਹਾਨ ਹਿਮਾਲਿਆ। ਬੇਟਾ ਤੁਹਾਨੂੰ ਸਮਝ ਆ ਗਈ ਹੋਗੀ, ਦੁਬਾਰਾ ਮੈਂ ਬਰੀਫ ਦੱਸ ਰਿਹਾ। ਮਹਾਨ ਹਿਮਾਲਿਆ ਦੀ ਜਿਹੜੀ ਲੰਬਾਈ ਹੈ ਉਹ 2400 ਕਿਲੋਮੀਟਰ। ਓਕੇ, 2400 ਕਿਲੋਮੀਟਰ। ਹੁਣ ਦੇਖੋ ਕਿ ਇੱਕ ਤਾਂ ਮਹਾਨ ਹਿਮਾਲਿਆ ਦੀ ਲੰਬਾਈ 2400 ਕਿਲੋਮੀਟਰ ਹੈ, ਤੇ ਇੱਕ ਸ਼ਿਵਾਲਿਕ ਤੇ ਪੂਰਵਾਂਚਲ ਦੀ, ਇਹਦੀ ਵੀ ਜਿਹੜੀ ਲੰਬਾਈ ਹੈ ਇਹ 2400 ਕਿਲੋਮੀਟਰ। ਤੇ ਮਹਾਨ ਹਿਮਾਲਿਆ ਦੀ ਜਿਹੜੀ ਔਸਤ ਉਚਾਈ ਹੈ 5100 ਮੀਟਰ, ਤੇ ਜਿਹੜੀਆਂ ਪ੍ਰਮੁੱਖ ਚੋਟੀਆਂ ਨੇ ਮਹਾਨ ਹਿਮਾਲਿਆ ਦੀਆਂ, ਕੰਚਨਜੰਗਾ, ਮਕਾਲੂ, ਤੋਲਗਿਰੀ, ਨੰਗਾ ਤੇ ਅੰਨਪੂਰਨਾ, ਔਰ ਸੰਸਾਰ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ ਜੋ ਹੈ ਉਹ ਮਹਾਨ ਹਿਮਾਲਿਆ ਦੇ ਵਿੱਚ ਹੈ ਬੇਟਾ। ਔਰ ਜਿਹੜੇ ਪ੍ਰਮੁੱਖ ਦਰੇ ਨੇ, ਇੱਕ ਨਜ਼ਰ ਮਾਰ ਲਓ ਦੁਬਾਰਾ, ਫਿਰ ਬੁਰਜ਼ਿਲ ਤੇ ਜ਼ੋਜ਼ਿਲਾ ਕਸ਼ਮੀਰ ਦੇ ਬਾਰਡਰ ਤੇ, ਬੜਾ ਲਾਚਾ ਲਾ ਤੇ ਸ਼ਿਪਕੀਲਾ ਹਿਮਾਚਲ ਦੇ ਵਿੱਚ। ਦੇਖੋ ਹਿਮਾਚਲ ਦੀ ਰਾਜਧਾਨੀ ਹੈ ਸ਼ਿਮਲਾ, ਸ਼ਿਮਲਾ ਤੇ ਸ਼ਿਪਕੀਲਾ, ਇਹ ਦੇਖੋ ਨਾਲ ਮਿਲਦੇ ਜੁਲਦੇ ਨੇ ਬੇਟਾ। ਤੇ ਇਹ ਜੋ ਤੁਹਾਨੂੰ ਥੋੜਾ ਆਈਡੀਆ ਹੋ ਜਾਊਗਾ ਕਿ ਜੋ ਸ਼ਿਪਕੀਲਾ ਹੈ ਉਹ ਸ਼ਿਪਕੀਲਾ ਸ਼ਿਮਲਾ ਯਾਨੀ ਕਿ ਹਿਮਾਚਲ ਦੇ ਵਿੱਚ ਹੈ ਬੇਟਾ, ਤੇ ਬੜਾ ਲਾਚਾ ਲਾ ਇਹ ਵੀ ਹਿਮਾਚਲ ਦੇ ਵਿੱਚ, ਥਾਗਲਾ ਤੇ ਨੀਤੀ ਪਾਸ ਉੱਤਰਾਖੰਡ ਦੇ ਵਿੱਚ, ਨਾਥੂਲਾ ਤੇ ਜਲੇਪਲਾ ਇਹ ਹੈ ਸਿੱਕਿਮ ਦੇ ਵਿੱਚ। ਤੇ ਇਹ ਤੁਹਾਨੂੰ ਬੇਟਾ ਅਸੀਂ ਨਕਸ਼ੇ ਦੇ ਵਿੱਚ ਵੀ ਦਿਖਾਵਾਂਗੇ, ਫਿਰ ਆਪਾਂ ਕਦੇ ਇੱਕ ਵੱਖਰਾ ਲੈਕਚਰ ਲਗਾਵਾਂਗੇ ਤੁਹਾਡਾ। ਮਹਾਨ ਹਿਮਾਲਿਆ ਤੋਂ ਬਾਅਦ ਬੇਟਾ ਫਿਰ ਛੋਟਾ ਹਿਮਾਲਿਆ, ਔਸਤ ਉਚਾਈ ਹੈ ਦੀ 5050 ਮੀਟਰ, ਤੇ ਜਿਹੜੀਆਂ ਪ੍ਰਮੁੱਖ ਚੋਟੀਆਂ ਨੇ ਪੀਰ ਪੰਜਾਲ, ਤੋਲਾਧਾਰ, ਮਨਸੂਰੀ, ਨਾਗ ਤੇ ਟਿੱਬਾ, ਤੇ ਇਹਦੇ ਵਿੱਚ ਸਾਨੂੰ ਮਿਲਦੇ ਨੇ ਸਿਹਤ ਵਰਧਕ ਸਥਾਨ, ਮਨਸੂਰੀ, ਸ਼ਿਮਲਾ, ਡਲਹੌਜ਼ੀ, ਨੈਨੀਤਾਲ, ਕਾਂਗੜਾ, ਕੁੱਲੂ, ਮਨਾਲੀ, ਦਾਰਜੀਲਿੰਗ ਹੈ ਬੇਟਾ, ਇਹ ਜਿਹੜੇ ਸਾਰੇ ਦੇ ਸਾਰੇ ਸਿਹਤ ਵਰਧਕ ਸਥਾਨ ਛੋਟਾ ਹਿਮਾਲਿਆ ਦੇ ਵਿੱਚ। ਅੱਗੇ ਹੈ ਲਾਸਟ ਜਿਹੜਾ ਸ਼ਿਵਾਲਿਕ ਤੇ ਪੂਰਵਾਂਚਲ, ਇਹਦੀ ਲੰਬਾਈ 2400 ਕਿਲੋਮੀਟਰ, ਤੇ ਮਹੱਤਵਪੂਰਨ ਪਹਾੜੀਆਂ ਨੇ ਪਟਕਈ ਬੰਮ, ਨਾਗਾ ਪਰਬਤ, ਗਾਰੋ ਖਾਸੀ ਤੇ ਜੈਂਤੀਆ। ਇਸ ਦੇ ਨਾਲ ਹੀ ਬੇਟਾ ਜੋ ਇਹ ਤੁਹਾਡਾ ਹਿਮਾਲਿਆ ਪਰਬਤ ਜਿਹੜੀ ਵੰਡ ਹੈ ਇਹ ਖਤਮ ਹੁੰਦਾ ਹੈ।
ਤੇ ਹਿਮਾਲਿਆ ਪਰਬਤ ਦੇ ਸਾਨੂੰ ਕੀ ਲਾਭ ਨੇ ਬੇਟਾ, ਇਹ ਤੁਸੀਂ ਸਾਨੂੰ ਜਾਂ ਚੰਗੀ ਤਰ੍ਹਾਂ ਸਮਝਦੇ ਹੋ ਕਿ ਵਰਖਾ ਲਿਆਉਣ ਵਿੱਚ ਸਾਡੀ ਸਹਾਇਤਾ ਕਰਦੇ ਨੇ, ਔਰ ਹਿਮਾਲਿਆ ਤੋਂ ਕਿਉਂਕਿ ਸਾਰਾ ਸਾਲ ਦਰਿਆ ਵਹਿੰਦੇ ਨੇ ਤਾਂ ਇਸ ਕਰਕੇ ਜੋ ਸਾਡੀ ਆਰਥਿਕਤਾ ਨੂੰ ਹੁਲਾਰਾ ਮਿਲਦਾ ਹੈ, ਤੇ ਬਹੁਤ ਸਾਰੀਆਂ ਜੋ ਹੈ ਜੜੀ ਬੂਟੀਆਂ ਬਿੱਟਾ ਮਿਲਦੀਆਂ ਨੇ, ਇਮਾਰਤੀ ਲੱਕੜੀ ਮਿਲਦੀ ਹੈ ਸਾਡੇ, ਤੇ ਇਹ ਆਪਣੇ ਸਰਹੱਦ ਦਾ ਕੰਮ ਵੀ ਕਰਦੀ ਹੈ, ਤੇ ਸੈਰ ਸਪਾਟੇ ਦੇ ਸਾਡੇ ਸਥਾਨ ਨੇ ਬੇਟਾ, ਤੀਰਥ ਸਥਾਨ ਨੇ ਸਾਡੇ ਇਹਨਾਂ ਪਰਬਤਾਂ ਦੇ ਵਿੱਚ, ਜਿਵੇਂ ਕੈਲਾਸ਼ ਹੋ ਗਿਆ, ਅਮਰਨਾਥ, ਬਦਰੀਨਾਥ, ਕੇਦਾਰਨਾਥ ਬੇਟਾ, ਜਵਾਲਾ ਜੀ ਹੈ, ਚਿੰਤਪੁਰਨੀ ਹੈ, ਵੈਸ਼ਨੋ ਦੇਵੀ ਹੈ, ਹੇਮਕੁੰਟ ਸਾਹਿਬ ਨੇ, ਇਹ ਸਾਰੇ ਦੇ ਸਾਰੇ ਜੋ ਤੀਰਥ ਸਥਾਨ ਬੇਟਾ ਹਿਮਾਲਿਆ ਪਰਬਤ ਦੀਆਂ ਇਹਨਾਂ ਪਹਾੜਾਂ ਦੇ ਵਿੱਚ ਹੀ ਹੈਗੇ ਨੇ। ਓਕੇ ਜੀ, ਤੇ ਹਾਂਜੀ ਬੇਟਾ, ਥੋੜ੍ਹਾ ਜਿਹਾ ਸਮਾਂ ਹੈ ਤੇ ਮੈਂ ਤੁਹਾਡੇ ਕੋਲ ਹੁਣ ਕੁਐਸਚਨ ਪੁੱਛੂੰਗਾ, ਤੇ ਤੁਸੀਂ ਜੋ ਹੈ ਆਪਣਾ ਜਵਾਬ ਚੈਟ ਬੋਕਸ ਦੇ ਵਿੱਚ ਟਾਈਪ ਕਰਕੇ ਦੇ ਸਕਦੇ ਹੋ, ਤੇ ਦੇਖਦੇ ਹਾਂ ਕਿ ਸਭ ਤੋਂ ਪਹਿਲੇ ਕੌਣ ਬੱਚਾ ਜਵਾਬ ਮਿਲ ਰਿਹਾ ਹੈ। ਹਾਂਜੀ, ਮੇਰਾ ਕੁਐਸਚਨ ਇਹ ਹੈ ਕਿ ਭਾਰਤ ਦੀ ਸਭ ਤੋਂ ਉੱਚੀ ਚੋਟੀ ਗੋਡਵਿਨ ਆਸਟਿਨ ਹਿਮਾਲਿਆ ਪਰਬਤ ਦੇ ਕਿਸ ਭਾਗ ਵਿੱਚ ਹੈ? ਹਾਂਜੀ, ਇੱਕ ਵਾਰੀ ਫਿਰ ਦੁਬਾਰਾ ਸੁਣ ਲਓ, ਹਿਮਾਲਿਆ ਪਰ ਭਾਰਤ ਦੀ ਸਭ ਤੋਂ ਉੱਚੀ ਚੋਟੀ ਜੋ ਗੋਡਵਿਨ ਆਸਟਿਨ ਹੈ ਬੇਟਾ, ਗੋਡਵਿਨ ਆਸਟਿਨ, ਇਹ ਹਿਮਾਲਿਆ ਪਰਬਤ ਦੇ ਕਿਸ ਭਾਗ ਵਿੱਚ ਹੈ? ਹਾਂਜੀ, ਦੇਖਦੇ ਹਾਂ ਕਿ ਕਿਸ ਬੱਚੇ ਦਾ ਜਵਾਬ ਸਹੀ ਹੁੰਦਾ ਹੈ। ਗੋਡਵਿਨ ਆਸਟਿਨ, ਇਹ ਹਿਮਾਲਿਆ ਦਾ ਉਹੀ ਭਾਗ ਹੈ ਜੋ ਤਕਰੀਬਨ ਭਾਰਤ ਤੋਂ ਬਾਹਰ ਹੈ, ਔਰ ਇਹਦੀ ਜਿਹੜੀ ਪੱਛਮ ਤੋਂ ਪੂਰਬ ਲੰਬਾਈ 1000 ਕਿਲੋਮੀਟਰ ਹੈ ਬੇਟਾ। ਕਲਪਨਾ ਦੁਬਾਰਾ ਸੋਚੋ ਬੇਟਾ, ਤਰਨਵੀਰ, ਕਿ ਜਿਹੜਾ ਹਿਮਾਲਿਆ ਪਰਬਤ ਦਾ ਭਾਗ ਤਕਰੀਬਨ ਭਾਰਤ ਤੋਂ ਬਾਹਰ ਹੈ, ਇਸੇ ਕਰਕੇ ਜਿਹੜਾ ਅਸੀਂ ਉਹਨੂੰ ਕਹਿੰਦੇ ਹਾਂ ਜੀ ਟਰਾਂਸ ਹਿਮਾਲਿਆ ਬੇਟਾ। ਟਰਾਂਸ ਹਿਮਾਲਿਆ ਦੇ ਵਿੱਚ ਜਿਹੜੀ ਭਾਰਤ ਦੀ ਸਭ ਤੋਂ ਉੱਚੀ ਚੋਟੀ ਹੈ ਉਹ ਗੋਡਵਿਨ ਆਸਟਿਨ ਉੱਥੇ ਹੈ ਬੇਟਾ। ਓਕੇ, ਨੇਪਾਲ ਦੇ ਵਿੱਚ ਮਾਊਂਟ ਐਵਰੈਸਟ ਨੂੰ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ ਹੈ? ਹਾਂਜੀ, ਕੁਐਸਚਨ ਦੁਬਾਰਾ ਫਿਰ ਸੁਣ ਲਓ, ਕਿ ਨੇਪਾਲ ਦੇ ਵਿੱਚ ਮਾਊਂਟ ਐਵਰੈਸਟ ਨੂੰ ਕਿਸ ਨਾਮ ਦੇ ਨਾਲ ਜਾਣਿਆ ਜਾਂਦਾ ਹੈ? ਹਾਂ, ਸਾਗਰ ਮੱਥਾ, ਬਿਲਕੁਲ ਸਹੀ ਜਵਾਬ ਬੇਟਾ ਕਲਪਨਾ, ਵੈਲ ਡਨ। ਹਾਂ ਪੁਨੀਤ ਬੇਟਾ, ਬਿਲਕੁਲ ਸਹੀ ਆਂਸਰ, ਵੈਰੀ ਨਾਈਸ। ਚਲੀਏ ਨੈਕਸਟ ਕੁਐਸਚਨ, ਇੱਕ ਬੜਾ ਮਸ਼ਹੂਰ ਦਰਾ ਹੈ ਸਾਡਾ, ਜੋ ਮਸ਼ਹੂਰ ਦਰਾ ਜੋ ਸਾਨੂੰ ਭਾਰਤ ਨੂੰ ਜੋੜਦਾ ਹੈ ਚੀਨ ਦੇ ਨਾਲ, ਤੇ ਉਸ ਦਰਿਆ ਦਾ ਨਾਮ ਹੈ ਨਾਥੂਲਾ, ਤੇ ਤੁਸੀਂ ਇਹ ਦੱਸਣਾ ਕਿ ਜਿਹੜਾ ਨਾਥੂਲਾ ਹੈ ਇਹ ਭਾਰਤ ਦੇ ਕਿਸ ਰਾਜ ਵਿੱਚ ਹੈਗਾ ਬੇਟਾ? ਨਾਥੂਲਾ, ਹਾਂਜੀ ਲਕਸ਼ਮੀ ਬੇਟਾ, ਤੁਹਾਡਾ ਵੀ ਜਵਾਬ ਬਿਲਕੁਲ ਸਹੀ ਹੈ ਜੋ ਪਹਿਲੇ ਕੁਐਸਚਨ ਦਾ। ਹਾਂਜੀ, ਇਹਦਾ ਆਂਸਰ ਦੱਸੋ ਸਾਨੂੰ ਕਿ ਭਾਰਤ ਦਾ ਮਸ਼ਹੂਰ ਦਰਾ ਜੋ ਜੋੜਦਾ ਹੈ ਚੀਨ ਦੇ ਨਾਲ ਭਾਰਤ ਨੂੰ, ਨਾਥੂਲਾ ਜਿਹੜਾ ਦਰਾ ਹੈ ਇਹ ਭਾਰਤ ਦੇ ਕਿਸ ਰਾਜ ਵਿੱਚ ਹੈ? ਤਾਂ ਅਗੇਨ ਜੋ ਹੈ ਕਲਪਨਾ ਨੇ ਬਾਜੀ ਮਾਰੀ ਹੈ ਬੇਟਾ, ਸਿੱਕਮ ਲਿਖਿਆ ਹੈ ਕਲਪਨਾ ਨੇ, ਤਾਂ ਬਹੁਤ ਸਹੀ ਜਵਾਬ। ਹਾਂ ਪੁਨੀਤ, ਲਕਸ਼ਮੀ ਬੇਟਾ, ਬਿਲਕੁਲ ਸਿੱਕਮ ਦੇ ਵਿੱਚ ਬੜਾ ਜਿਹੜਾ ਹੈ ਨਾਥੂਲਾ। ਚਲੀਏ, ਜਿਹੜੀਆਂ ਸਾਡੀਆਂ ਘੁੰਮਣ ਫਿਰਨ ਵਾਲੀਆਂ ਥਾਂ ਹੈਗੀਆਂ ਨੇ, ਮਨਸੂਰੀ, ਨੈਨੀਤਾਲ, ਕੁੱਲੂ, ਮਨਾਲੀ, ਇਹ ਹਿਮਾਲਿਆ ਪਰਬਤ ਦੇ ਕਿਹੜੇ ਭਾਗ ਵਿੱਚ ਨੇ? ਟਰਾਂਸ ਹਿਮਾਲਿਆ 'ਚ ਨੇ, ਮਹਾਨ ਹਿਮਾਲਿਆ ਵਿੱਚ ਹੈ, ਛੋਟਾ ਜਾਂ ਨੀਵੇਂ ਹਿਮਾਲਿਆ ਦੇ ਵਿੱਚ ਹੈ, ਜਾਂ ਸ਼ਿਵਾਲਿਕ ਅਤੇ ਪੂਰਵਾਂਚਲ ਦੇ ਵਿੱਚ ਹੈ? ਜੀ ਹਾਂ ਲਕਸ਼ਮੀ, ਬੈਲਡਨ ਬੇਟਾ, ਯੈਸ ਯੈਸ, ਹਾਂ ਕਲਪਨਾ ਵੀ ਸਹੀ ਹੈ ਬੇਟਾ, ਤਰਨਵੀਰ ਦਾ ਜਵਾਬ ਬਿਲਕੁਲ ਸਹੀ ਹੈ। ਇਹ ਜਿਹੜਾ ਸਾਡਾ ਹੈ ਛੋਟਾ ਜਾਂ ਨੀਵਾਂ ਹਿਮਾਲਿਆ ਬੇਟਾ, ਹਾਂ ਸਹੀ ਹੈ ਪੁਨੀਤ, ਵੈਰੀ ਨਾਈਸ ਬੇਟਾ।
देखो परमात्मा ने उन्हें छोटा रखा है, लेकिन उसके विच कितने सारे जड़े ने घूमन फिरन वाली थावां भी उन्होंने दे दित्तियां हैगियां। उस परमात्मा की बेटा इच्छा का कुछ नहीं पता होंदा। चलिए गारो खासी ते जयंतिया ये हिमालय पर्वत के किहड़े भाग च आउंदियां ने? गारो खासी ते जयंतिया बेटा। हाँ जी कल्पना बहुत अच्छा। शिवालिक ते पूर्वांचल। हाँ जी ठीक है बेटा लक्ष्मी कल्पना शिवालिक ते पूर्वांचल ते। हाँ जी यस वेरी नाइस बेटा कल्पना सही है। ते जानते जानते बेटा एक सवाल होर कि हिमालय पर्वत का जन्म किस सागर तो होया? हिमालय पर्वत का जन्म किस सागर तो होया? जी हाँ जी कल्पना बेटा बिल्कुल सही। टैथीज सागर। हिमालय पर्वत का जन्म जो है टैथीज सागर तो होया। लक्ष्मी बिल्कुल सही जवाब बेटा। और हाँ जी एक मैं होर दसो कि हिमाचल दे विच स्थित कोई एक दरिया का नाम दसो। हिमाचल दे विच हैगा जिहड़ा बेटा? हाँ जी हिमाचल दे विच स्थित दरे का नाम। हाँ कल्पना वाकई बहुत अच्छा बेटा थोड़ा जवाब सब तो पहले होंगे है शिपकीला। गुड हाँ जी हाँ शिपकीला बेटा बिल्कुल सही है। शिपकीला ते बड़ा लाचाला ये दोनों जड़े दरे ने हिमाचल दे विच ने। ओके ते एक मैनू होर दसो कंचनजंगा ते मकालू ये जिहड़ियां चोटियां ने हिमालय पर्वत दियां ये उहदे किस भाग च ने? कंचनजंगा और मकालू ट्रांस हिमालय च ने जां फिर महान हिमालय च ने या छोटा हिमालय है ते जां फिर शिवालिक। ओके हाँ हिमांद्री। हाँ यस तरनवीर कल्पना सही है बेटा। चाहे तुम महान हिमालय कह दो या हिमांद्री कह दो इको गल है। कंचनजंगा मकालू तोलगिरी ये सारिया चोटियां बेटा हिमाद्री या महान हिमालय दे विच ने। बिल्कुल सही जी बेटा। समा हो गया बेटा थोड़े को इजाजत लैन का तो तुम्हें एक क्लास किमें लगी तुम जो है अपने चैट बॉक्स में बेटा दस देंगे हो तो कल फिर आप हाजिर होवे इस तो जी अगली जो आप करना है उत्तर दे विशाल मैदान वो बारे जो आप कल डिस्कस करा बेटा। ओके थैंक यू कल्पना तरनवीर सुमनदीप पुनीत सारा ने बेटा थैंक यू। ओके बेटा ओके बाय बेटा बाय तरनवीर ओके बाय।